सूरज तो आँखों के सोना टिक्का एक बनावा मैं नगदी ता चल नू चढ़ के होर सजावा मैं एक हासो पाका दिन लोड़दा तेरे मथे ते लगाउण लई रातां तो स्याही खोके सुरमा मैं पावा तेरे सगी फुल के ते दानी मथे ते लावा तेरे संजा तो खोके लाली गल्ला ते लावा तेरे ਪਹਿਲਾਂ ਜੀ ਆਪਾਂ ਸੈਲੀਬ੍ਰਿਟੀ ਗੈਸਟ ਉਹਨਾਂ ਨੂੰ ਪੁੱਛਦੇ ਹਾਂ ਮੀਨੂ ਜੀ ਕਿਹੋ ਜਿਹਾ ਲੱਗਿਆ ਜੀ ਇਹ ਗੀਤ ਬਹੁਤ ਹੀ ਮਿੱਠਾ ਗਾਣਾ ਮੈਨੂੰ ਲੱਗਿਆ ਬਹੁਤ ਜਲਦੀ ਖਤਮ ਹੋ ਗਿਆ ਆਈ ਵਾਂਟਡ ਟੂ ਲਿਸਨ ਯੂ ਮੋਰ ਬਹੁਤ ਸੋਹਣਾ ਬਹੁਤ ਸੁਰੀਲਾ ਗਾਣਾ ਗਾਇਆ ਮੈਨੂੰ ਤੇ ਛੂ ਗਿਆ ਮੇਰੇ ਦਿਲ ਨੂੰ ਮੈਨੂੰ ਪਤਾ ਨਹੀਂ ਕਿਉਂ ਭਾਜੀ ਮੈਂ ਸੀਰੀਅਸਲੀ ਦਿਲੋਂ ਮੈਂ ਪਹਿਲਾਂ ਵੀ ਕਹਿ ਕੇ ਹਟਿਆ ਤੁਸੀਂ ਇੰਨਾ ਖੂਬਸੂਰਤ ਕੰਪੋਜ਼ ਕੀਤਾ ਔਰ ਇੰਨਾ ਖੂਬਸੂਰਤ ਲਿਖਿਆ ਥੈਂਕ ਯੂ ਸੋ ਮਚ ਮੈਂ ਜਦੋਂ ਵੀ ਗਾਣਾ ਸੁਣਦਾ ਨਾ ਪਤਾ ਨਹੀਂ ਕਿਉਂ ਮੇਰੀ ਅੱਖਾਂ 'ਚ ਹੰਝੂ ਆ ਜਾਂਦੇ ਨੇ ਮੈਨੂੰ ਨਹੀਂ ਪਤਾ ਕਿਹੜਾ ਇਮੋਸ਼ਨ ਜਾਗਦਾ ਹੈ ਮੇਰਾ ਮੈਂ ਚਾਹੁੰਦਾ ਸੀ ਕਿ ਤੁਸੀਂ ਹੋਰ ਗਾ ਦਿੰਦੇ ਇਹਨੂੰ ਪਰ ਛੇਤੀ ਮੁੱਕ ਗਿਆ ਮੈਂ ਤੁਹਾਡੀ ਇੱਛਾ ਪੂਰੀ ਕਰਦਾ ਵੀਰ ਸਿੰਘ ਤੋਂ ਸੁਣਦੇ ਆਪਾਂ ਹਾਂ ਪਲੀਜ਼ ਭਾਈ ਪਲੀਜ਼ ਗਾਇਓ ਜੀ ਭਾਜੀ ਸੂਰਜ ਤੋਂ ਖੋ ਕੇ ਸੋਨਾ ਟਿੱਕਾ ਇੱਕ ਬਣਾਵਾਂ ਮੈਂ ਨਗਦੀ ਥਾਂ ਚੰਨ ਨੂੰ ਜੜ ਕੇ ਹੋਰ ਸਜਾਵਾਂ ਮੈਂ ਇੱਕ ਹਾਂ ਸੁਪਾਗਾ ਦਿਨ ਲੋੜਦਾ ਤੇਰੇ ਮੱਥੇ 'ਤੇ ਲਗਾਉਣ ਲਈ ਅੰਬਰਾਂ ਤੋਂ ਤਾਰੇ ਹੀਰੇ ਅੰਬਰਾਂ ਤੋਂ ਤਾਰੇ ਹੀਰੇ ਅੰਬਰਾਂ ਤੋਂ ਤਾਰੇ ਰਵਾਂ ਤੋੜਦਾ ਤੇਰੀ ਚੁੰਨੀ 'ਤੇ ਸਜਾਉਣ ਲਈ ਸਾਡਾ ਭਰਾ ਇਮੋਸ਼ਨਲ ਹੋ ਗਿਆ ਭਾਜੀ ਬੀਰ ਸਿੰਘ ਜੀ ਜੇ ਵਰੁਣਜੋਤ ਦੀ ਗਾਇਕੀ ਦੀ ਗੱਲ ਕਰੀਏ ਯਾਨੀ ਕਿ ਇਸ ਪਰਫਾਰਮੈਂਸ ਦੀ ਗੱਲ ਕਰੀਏ ਤਾਂ ਕੀ ਕਮੈਂਟਸ ਹੋਣਗੇ ਵਰੁਣ ਬਹੁਤ ਫੀਲ ਨਾਲ ਗਾਉਂਦਾ ਅੰਤਰੇ 'ਚ ਇੱਕ ਛੋਟੀ ਜਿਹੀ ਮਿਸਟੇਕ ਸੀਗੀ ਸੋ ਉਹ ਖਿਆਲ ਰੱਖਿਆ ਕਰੋ ਜਦੋਂ ਕੋਈ ਕੰਪੋਜੀਸ਼ਨ ਤੁਸੀਂ ਗਾਉਂਦੇ ਆ ਗੋਡ ਬਲੈਸ ਯੂ ਜਿਉਂਦੇ ਰਹੋ ਸੋਹਣਾ ਗਾਇਆ ਫੀਲ ਨਾਲ ਗਾਉਣਾ ਤੂੰ ਹਮੇਸ਼ਾ ਫੀਲ ਨਾਲ ਹੀ ਗਾਈ ਥੈਂਕ ਯੂ ਜੀ ਕਮਲ ਜੀ ਤੁਹਾਡੀ ਕੋਸ਼ਿਸ਼ ਕਹਿ ਸਕਦਾ ਮੈਂ ਵਧੀਆ ਸੀ ਪਰ ਸੁਰ ਤੁਹਾਡਾ ਬਹੁਤ ਚੜਿਆ ਹੋਇਆ ਸੀ ਮੈਂ ਇਹਨੂੰ ਬਹੁਤ ਸਿੰਸੀਅਰ ਬੱਚਾ ਮੰਨਦਾ ਵਰੁਣ ਨੂੰ ਜਾਂ ਤਾਂ ਕਿਤੇ ਇਹ ਓਵਰ ਕੌਨਫੀਡੈਂਸ ਦਾ ਸ਼ਿਕਾਰ ਹੋਇਆ ਤੁਹਾਨੂੰ ਕ੍ਰਿਟੀਸਾਈਜ਼ ਕਰਨਾ ਮੇਰਾ ਕੋਈ ਮਕਸਦ ਨਹੀਂ ਹੈ ਸਿਰਫ ਤੁਹਾਨੂੰ ਦੱਸਣਾ ਮੇਰਾ ਮਕਸਦ ਹੈ ਕਿਉਂਕਿ ਤੁਸੀਂ ਬੱਚੇ ਹੋ ਸਾਡੇ ਠੀਕ ਹੈ ਖੁਸ਼ ਰਹੋ ਥੈਂਕ ਯੂ ਜੀ ਥੈਂਕ ਯੂ ਸੋ ਮਚ ਆਇਆ ਵਰੁਣ ਜੋਤ